जी आए ਨੂੰ प्यारे विद्यार्थियों इंग्लिश मीडियम की 8th क्लास की मैथ की न्यू बुक चैप्टर नंबर 4 स्क्वेयर्स एंड स्क्वेयर रूट्स एक्सरसाइज 5.1 ਤੇ ਇਸ ਐਕਸਰਸਾਈਜ਼ ਦੇ ਪਹਿਲੇ 4 ਕੁਐਸਚਨਸ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਆਨਸਰਸ ਨੂੰ ਆਪਣੀ ਨੋਟਬੁੱਕ ਵਿੱਚ ਕਾਪੀ ਡਾਊਨ ਕਰ ਲਓ ਔਰ ਬਾਅਦ ਵਿੱਚੋਂ ਇਹਨਾਂ ਕੁਐਸਚਨਸ ਨੂੰ ਆਨਸਰਸ ਨੂੰ ਆਪਣੇ ਆਪ ਕਰਨ ਦੀ ਪ੍ਰੈਕਟਿਸ ਵੀ ਜ਼ਰੂਰ ਕਰੋ। ਸੋ ਦੇਖੀਏ, ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀ ਤੁਹਾਨੂੰ ਦੱਸਦਾ, ਇसी ਚੈਨਲ ਉੱਤੇ ਤੁਹਾਡੀ 8th ਕਲਾਸ ਦੀਆਂ ਹੋਰ ਪਲੇਲਿਸਟਾਂ ਵੀ ਹਨ। ਇੱਕ ਹੈਗੀ 8th ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਇੰਗਲਿਸ਼ ਦੀ ਬੁੱਕ ਸੋਲਵ ਕਰਕੇ ਪਾ ਦਿੱਤੀ ਗਈ ਹੈ। ਦੂਜੀ 8th ਗ੍ਰਾਮਰ, ਜਿਹਦੇ ਵਿੱਚ ਸਾਰੀ ਗ੍ਰਾਮਰ ਦੀ ਐਕਸਰਸਾਈਜ਼ ਸੋਲਵ ਕਰਕੇ ਪਈਆਂ ਗਈਆਂ ਹਨ। ਤੇ ਤੀਸਰੀ ਹੈ 8th ਸਾਇੰਸ, ਜਿਹਦੇ ਵਿੱਚ ਤੁਹਾਡੀ ਸਾਇੰਸ ਦੇ ਨੋਟਸ ਅਤੇ ਕੁਐਸਚਨ ਆਨਸਰਸ ਉਹਦੀ ਵੀਡੀਓ ਬਣਾ ਕੇ ਪਾ ਦਿੱਤੇ ਗਏ ਨੇ। ਸੋ ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਸੋ ਦੇਖੀਏ ਬੱਚੇ ਵਾਲੇ ਕੁਐਸਚਨਸ। ਪਹਿਲਾ ਕੁਐਸਚਨ ਹੈ ਫਾਈਂਡ ਦੀ ਸਕੁਏਅਰ ਆਫ ਦੀ ਫੋਲੋਇੰਗ ਨੰਬਰਸ। ਸੋ ਇਸ ਤਰ੍ਹਾਂ ਤੁਹਾਨੂੰ 8 ਨੰਬਰਸ ਦਿੱਤੇ ਹੋਏ ਨੇ, ਵਿੱਚ ਇੱਕ ਨੈਗੇਟਿਵ ਨੰਬਰ ਵੀ ਹੈਗਾ, 2 ਫਰੈਕਸ਼ਨਸ ਵੀ ਹੈਗੇ ਨੇ, ਤੇ ਇਹ ਵਲਗਰ ਫਰੈਕਸ਼ਨ ਹੈਗਾ, ਸੌਰੀ ਇਹ ਆਪਣਾ ਮਿਕਸਡ ਫਰੈਕਸ਼ਨ ਹੈਗਾ, ਤੇ ਪ੍ਰੋਪਰ ਫਰੈਕਸ਼ਨ ਹੈਗਾ, ਤੇ 2 ਡੈਸੀਮਲਸ ਵੀ ਹੈਗੇ ਨੇ, 3 ਡੈਸੀਮਲਸ ਵੀ ਹੈਗੇ ਨੇ। ਸੋ ਸਾਰੀ ਵੈਰਾਈਟੀ ਹੈਗੀ ਹੈ। ਸੋ ਪਹਿਲੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਵਟ ਇਜ਼ ਅ ਸਕੁਏਅਰ। ਸੋ ਅਸੀਂ ਪਹਿਲੇ ਲਿਖ ਦਾਂਗੇ ਇਸ ਤਰ੍ਹਾਂ, ਇਹ ਸਾਨੂੰ ਯਾਦ ਪਤਾ ਹੋਣਾ ਚਾਹੀਦਾ ਹੈ। We know that the square of a number is the product of the number with itself. ਨੰਬਰ ਨੂੰ ਉसी ਨੰਬਰ ਦੇ ਨਾਲ ਗੁਣਾ ਕਰਕੇ ਜੋ ਪ੍ਰੋਡਕਟ ਪ੍ਰਾਪਤ ਹੁੰਦਾ ਹੈ ਉਹਨੂੰ ਕਿਹਾ ਜਾਂਦਾ ਹੈ ਸਕੁਏਅਰ। ਜਿਵੇਂ 2 ਦਾ ਸਕੁਏਅਰ ਹੈ 2 into 2, 4 ਦਾ ਸਕੁਏਅਰ ਹੈ 4 into 4, 7 ਦਾ ਸਕੁਏਅਰ ਹੈ 7 into 7। ਸੋ ਇਸ ਤਰ੍ਹਾਂ ਬੱਚੇ ਬੜਾ ਆਸਾਨ ਹੈ, ਬੜਾ ਬੇਸਿਕ ਸਵਾਲ ਹੈ। ਸੋ ਸਕੁਏਅਰ ਆਫ 19 is equal to 19 into 19, 361. Square of 41 is 41 into 41, 1681. Square of minus 11, ਮਾਈਨਸ ਦਾ ਸਕੁਏਅਰ ਹਮੇਸ਼ਾ ਪੋਜ਼ਿਟਿਵ ਹੁੰਦਾ ਹੈ, ਬਿਕੋਜ਼ ਮਾਈਨਸ ਜਦ ਮਾਈਨਸ ਨਾਲ ਮਲਟੀਪਲਾਈ ਹੁੰਦਾ ਹੈ ਤੇ ਉਹ ਕੀ ਬਣ ਜਾਂਦਾ ਬੱਚਿਓ, ਉਹ ਪਲਸ ਬਣ ਜਾਂਦਾ ਹੈ। ਸੋ -11 into -11 is equal to 11 into 11 is equal to 121, ਠੀਕ ਹੈ। ਤੇ ਸਕੁਏਅਰ ਆਫ 3/7 is equal to 3/7 into 3/7। ਤੇ ਬੱਚਿਓ ਸਾਨੂੰ ਪਤਾ ਕਿ the multiplication of the product of two fractions is nothing but the product of the numerators divided by the product of the numerators. So 3/7 into 3/7 का मतलब है 3 into 3, 3 divided by 7 into 7. So 3 3 9, 7 7 49. Answer is 9/49. अगला देखिए फोर्थ, स्क्वायर ऑफ 1 2/3। जो इस तरह होए तो बच्चों की करना है, पहले इस फ्रैक्शन को सिंपल फ्रैक्शन में कन्वर्ट कर लेना है। सो दैट मीन्स 1 into 3 is 3, 3 बंदा 3, 3 plus 2 5। सो 1 इतने होल नंबर है, प्लस 2/3 इज इक्वल टू 5/3, ठीक है। सो 5/3 का स्क्वायर की हो जाएगा 5/3 into 5/3 इज इक्वल टू 5 into 5 divided by 3 into 3। सो 5 5 the 25, 3 3 the 9, 25/9। ਹੁਣ ਆ ਗਏ ਡੈਸੀਮਲਸ। ਸਕੁਏਅਰ ਆਫ 1.7 is equal to 1.7 into 1.7। ਸੋ ਤੁਸੀਂ ਬੱਚੋ ਇਸ ਤਰ੍ਹਾਂ ਕਰਨ ਲੱਗੇ, ਫॉर द ਮੈਂਟਲੀ ਯੂ ਕੈਨ ਇਗਨੋਰ ਦੀ ਡੈਸੀਮਲ। ਆਪਣੇ ਦਿਮਾਗ ਵਿੱਚ ਸੋਚੋ ਕਿ ਡੈਸੀਮਲ ਨਹੀਂ ਹੈ। ਸੋ 17 into 17 is 289। ਤੇ ਫਿਰ ਦੇਖੋ ਟੋਟਲ ਡੈਸੀਮਲ ਕਿੰਨੇ ਬਣਦੇ ਨੇ, ਮਤਲਬ ਕਿ ਟੋਟਲ ਡਿਜਿਟਸ ਆਫਟਰ ਡੈਸੀਮਲ ਪਲੇਸ। ਇੱਕ ਡਿਜਿਟ ਇੱਥੇ ਹੈਗਾ, ਇੱਕ ਡਿਜਿਟ ਇੱਥੇ ਹੈਗਾ, 2। ਸੋ ਵੀ ਵਿਲ ਕਾਊਂਟ ਫਰੋਮ ਦੀ ਰਾਈਟ हैंड साइड। सो 1 2 ਤੇ ਇੱਥੇ ਡੈਸੀਮਲ ਆ ਜਾਏਗਾ, ਠੀਕ ਹੈ। ਇसी तरह स्क्वायर ऑफ 0.02। सो यू इग्नोर दी जीरोज एंड डेसिमल। सो यह जो नंबर है 2 इतने ध्यान देना है। सो 2 into 2 is 4, 4 लिख लिया। सो 0.02 into 0.02 इट मीन्स 1 2 3 4। इट मीन्स काउंटिंग फ्रॉम दी राइट हैंड साइड वी हैव टू काउंट 4 digits and put the decimal after that। सो 1 फिर इतने कुछ नहीं है तो 0, 2 हो गया, एक 0 3, एक और 0 लगाई 4। सो 1 2 3 4 ਤੇ ਇੱਥੇ ਆ ਗਿਆ ਡੈਸੀਮਲ। ਇसी तरह स्क्वायर ऑफ 0.014। सो 14 into 14 is 196। सो 196 लिख लिया। ਹੁਣ ਬੱਚੋ ਕਿੰਨੇ ਡਿਜਿਟਸ ਹੈਗੇ ਨੇ ਆਫਟਰ ਡੈਸੀਮਲ। ਇਹ ਡੈਸੀਮਲ ਤੋਂ ਬਾਅਦ 1 2 3, ਇਹ ਡੈਸੀਮਲ ਤੋਂ ਬਾਅਦ 1 2 3 3 3 6। ਸੋ 1 2 3, ਇੱਕ 0 लगाया 4, दूजा 0 लगाया 5, तीजा 0 लगाया 6 ਤੇ ਇੱਥੇ ਲਗਾਤਾ ਡੈਸੀਮਲ। ਸੋ ਇਹ ਖਿਆਲ ਰੱਖਣਾ ਹੈ ਕਿ ਵੈਨ ਐਵਰ ਯੂ ਆਰ ਮਲਟੀਪਲਾਈਂਗ ਔਰ ਸਕੁਏਅਰਿੰਗ ਅ ਡੈਸੀਮਲ ਨੰਬਰ, ਤੇ ਉਹ ਦੇਖੋ ਕਿ ਪ੍ਰੋਡਕਟ ਦੇ ਵਿੱਚ ਜਿੰਨੇ ਡਿਜਿਟ ਬਣਦੇ ਨੇ ਆਫਟਰ ਦੀ ਡੈਸੀਮਲ, ਉਨੇ ਜਿਹੜੇ ਪ੍ਰੋਡਕਟ ਦੇ ਵਿੱਚ ਬਣਨੇ ਚਾਹੀਦੇ ਨੇ। ਸੋ ਇੱਥੇ 1 2 3 4 5 6, 1 2 3 4 5 6, ਠੀਕ ਹੈ ਨਾ। ਸੋ ਉਹ ਡਿਜਿਟਸ ਨੂੰ ਪੂਰਾ ਕਿਸ ਤਰ੍ਹਾਂ ਕਰਨਾ ਹੈ,
0 लगा के, अगर डिजिट पूरे नहीं बन रहे। ठीक है, हुण इत्थे पूरे बनते पे सी, देखो इत्थे सी 1 और 2, सो इत्थे 1 ते 2 तो बाद साडा डेसीमल आ गया, अगे 0 लगाने की जरूरत नहीं पई। पर इत्थे की है 4 तो बाद अगे कोई लैफ्ट हैंड साइड ते डिजिट ही नहीं हैगा, ते सानू 4 चाहिए ने। सो 4 कितना पूरे करने ने? 3 zeros लगा के। ठीक है, इसी तरह इतने 3 डिजिट ने 1 2 3, पर असी 6 डिजिट के बाद जीरो डेसीमल लगाना है। सो असी की करेंगे 3 zeros लगा के 6 डिजिट पूरे करके फिर असी डेसीमल लगा देवांगे। ठीक है, अगे चलिए हुण बच्चों अगले क्वेश्चन जो करांगे आपां ਉਹਦੇ ਲਈ ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ। ਸੋ ਆਲਵੇਜ਼ ਰਿਮੈਂਬਰ ਦਿਸ, ਅ ਪਰਫੈਕਟ ਸਕੁਅਰ ਨੰਬਰ ਨੈਵਰ ਐਂਡਸ ਵਿਦ ਦੀ ਡਿਜਿਟਸ 2 3 7 और 8। ਹਮੇਸ਼ਾ ਯਾਦ ਰੱਖਣਾ, ਟੇਕ ਐਨੀ ਸਕੁਅਰ ਨੰਬਰ ਇਨ ਦੀ ਵਰਲਡ, ਦੀ ਸਮੋਲੈਸਟ ਸਕੁਅਰ ਔਰ ਦੀ ਲਾਰਜੈਸਟ ਸਕੁਅਰ ਔਰ ਐਨੀ ਸਕੁਅਰ ਇਨ ਬਿਟਵੀਨ, ਉਹਦਾ ਤੁਸੀਂ ਜੋ ਵੰਸ ਡਿਜਿਟ ਹੈ, ਯੂਨਿਟ ਡਿਜਿਟ ਹੈ, ਉਹ ਕਦੀ ਵੀ 2 3 7 ਜਾਂ 8 ਨਹੀਂ ਹੋਏਗਾ। ਤੇ ਕੀ ਹੋਏਗਾ? their unit place digit is always either 0 or 1 or 4 or 5 or 6 or 9। ਤੇ ਕੱਲਾ 0 ਨਹੀਂ ਹੋਏਗਾ ਬੱਚਿਓ, 0 ਦੇ ਬਾਰੇ ਗੱਲ ਹੋ ਰਹੀ ਹੈ। ਫਰਦਰ ਨਾਲ ਹੀ ਗੱਲ ਹੋ ਰਹੀ, a square number always ends with even number of zeros। zeros ਜੇ ਹੋਣਗੀਆਂ ਤੇ it will be in pair, ਜਾਂ 2 zeros ਹੋਣਗੀਆਂ ਜਾਂ 4 zeros ਹੋਣਗੀਆਂ ਜਾਂ 6 zeros ਹੋਣਗੀਆਂ ਜਾਂ 8 zeros ਹੋਣਗੀਆਂ। they will never be odd number of zeros। ਇਹ ਦੋ ਗੱਲਾਂ, ਇਹ ਤਿੰਨ ਗੱਲਾਂ ਨੂੰ ਚੰਗੀ ਤਰ੍ਹਾਂ ਬੱਚਿਓ ਰੱਟਾ ਲਗਾ ਲਓ, कंठ कर लो, मेमोराइज कर लो। ठीक है, आओ देखिए क्वेश्चन। सो क्वेश्चन नंबर 2 इज द फॉलोइंग नंबर्स आर नॉट परफेक्ट स्क्वायर्स, गिव रीजंस। हुण बच्चों ਜਿਹੜੇ ਅਸੀਂ ਪਹਿਲੀ ਗੱਲ ਹੁਣੀ ਤੁਹਾਨੂੰ ਸਿਖਾਈ ਹੈ, ਆਲਵੇਜ਼ ਰਿਮੈਂਬਰ, ਉਹ ਅਸੀਂ ਇੱਥੇ ਯੂਜ਼ ਕਰਾਂਗੇ। ਹੁਣ 177 ਇਜ਼ ਨॉट ਅ ਪਰਫੈਕਟ ਸਕੁਅਰ ਬਿਕੋਜ਼ ਇਟਸ ਯੂਨਿਟ ਪਲੇਸ ਡਿਜਿਟ ਇਜ਼ 7। ਠੀਕ ਹੈ, 7 ਐਂਡ ਅ ਪਰਫੈਕਟ ਸਕੁਅਰ ਨੰਬਰ, ਅ ਪਰਫੈਕਟ ਸਕੁਅਰ ਨੈਵਰ ਐਂਡਸ ਵਿਦ ਡਿਜਿਟ 7। ਇਹਦਾ ਰੀਜ਼ਨ ਆ ਗਿਆ, ਰੀਜ਼ਨ ਇੱਦਾਂ ਲਿਖਣੇ ਨੇ। ਹੁਣ ਇਹ ਵਾਲਾ ਨੰਬਰ ਆ ਗਿਆ, ਇਟ ਇਜ਼ ਨॉट ਅ ਪਰਫੈਕਟ ਸਕੁਅਰ ਬਿਕੋਜ਼ ਇਟਸ ਯੂਨਿਟਸ ਪਲੇਸ ਡਿਜਿਟ ਇਜ਼ 8 ਐਂਡ ਅ ਪਰਫੈਕਟ ਸਕੁਅਰ ਨੈਵਰ ਐਂਡਸ ਵਿਦ ਡਿਜਿਟ 8। ਠੀਕ ਹੈ, ਫਿਰ ਅਗਲਾ ਆ ਗਿਆ, ਇੱਥੇ ਵੀ 8 ਹੈਗਾ, ਦੇਖੋ ਇਜ਼ ਨॉट ਅ ਪਰਫੈਕਟ ਸਕੁਅਰ ਬਿਕੋਜ਼ ਇਟਸ ਯੂਨਿਟਸ ਪਲੇਸ ਡਿਜਿਟ ਇਜ਼ 8 ਐਂਡ ਅ ਪਰਫੈਕਟ ਸਕੁਅਰ ਨੈਵਰ ਐਂਡਸ ਵਿਦ ਡਿਜਿਟ 8। ਅਗਲਾ ਦੇਖੀਏ, ਹੁਣ ਇਹ ਹੈਗਾ, ਇਹਦਾ ਇੱਥੇ 3 ਹੈਗਾ, is not a perfect square because its units place digit is 3 and a perfect square never ends with digit 3। फिर इत्थे आ गया 42,222 is not a perfect square because its units place digit is 2 and a perfect square never ends with digit 2। फिर अगला आ गया 64,000। हुण देखो 0 है but there are 3 zeros, 1 2 3, so is not a 64,000 is not a perfect square because it is ending with odd number of zeros। 3 जीरो है ऑड नंबर। ठीक है, फिर अगला आ गया बच्चों, आ गया इकाई, दहाई, सैकड़ा, हजार, 10 लाख, 2,22,000। ठीक है, इज नॉट अ परफेक्ट स्क्वायर बिकॉज इट इज एंडिंग विद ऑड नंबर ऑफ जीरोस। 3 zeros आर देयर, 1 2 3, so it can never be a perfect square। फिर अगला आ गया 42,977 is not a perfect square because its unit place digit is 7 and a perfect square never ends with digit 7। ठीक है, अगला आ गया 5,000 is not a perfect square because it is ending with odd number 3 of zeros। फिर अगला आ गया बच्चों 100,000, 1 lakh is not a perfect square because it is ending with odd number 5 zeros, 1 2 3 4 5 numbers of zeros, so that is why it can never be a perfect square। ਇਹ ਬੱਚੋ ਬੜਾ ਹੀ ਇੰਪੋਰਟੈਂਟ ਚੀਜ਼ ਸੀਗੀ। ਕੰਪੀਟੀਸ਼ਨ ਦੇ ਪੇਪਰਾਂ ਵਿੱਚ ਇਸ ਨਾਲ ਰਿਲੇਟਡ ਕੁਐਸਚਨਸ ਇਸ ਤਰ੍ਹਾਂ ਦੇ ਆ ਸਕਦੇ ਨੇ, ਵੇਅਰ ਯੂ ਸ਼ੁੱਡ ਨੋ ਐਟ ਅ ਗਲਾਂਸ ਵੈਦਰ ਅ ਗਿਵਨ ਨੰਬਰ ਕੈਨ ਬੀ ਅ ਪਰਫੈਕਟ ਸਕੁਅਰ ਔਰ ਨਾਟ। ਠੀਕ ਹੈ, ਸਾਨੂੰ ਪਤਾ ਹੋਣਾ ਚਾਹੀਦਾ, ਦੇਖਦੇ ਸਾਰੀ ਅਸੀਂ ਦੱਸ ਸਕਦੇ ਹਾਂ ਕਿ ਇਹ ਨੰਬਰ ਪਰਫੈਕਟ ਸਕੁਅਰ ਹੋ ਸਕਦਾ ਹੈ ਜਾਂ ਨਹੀਂ, ਸਾਨੂੰ ਕੈਲਕੂਲੇਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ। ਠੀਕ ਹੈ, ਹੁਣ ਆ ਗਿਆ ਬੱਚੋ ਕੁਐਸਚਨ ਨੰਬਰ 3, what will be the number of zeros in the square of following numbers। ਅਗਰ ਇਹ ਨੰਬਰ ਦੇ ਸਕੁਅਰਸ ਕੀਤੇ ਜਾਣ ਤੇ ਉਹ ਸਕੁਅਰ ਵਿੱਚ ਕਿੰਨੇ ਜ਼ੀਰੋਜ਼ ਹੋਣਗੇ। ਬੜਾ ਸਿੰਪਲ ਸਵਾਲ ਹੈ ਬੱਚਿਓ, ਪਰ ਇਹਦੀ ਜੋ ਸਟੇਟਮੈਂਟ ਲਿਖਣੀ ਹੈ ਉਹ ਤੁਹਾਨੂੰ ਲਿਖਣੀ ਆਣੀ ਚਾਹੀਦੀ ਹੈ। ਸੋ ਮੈਂ ਤੁਹਾਡੇ ਲਈ ਤਿਆਰ ਕਰ ਦਿੱਤੀ ਹੈ, ਉਸ ਸਟੇਟਮੈਂਟ ਨੂੰ ਲਿਖ ਕੇ ਤੁਸੀਂ ਮੈਮੋਰਾਈਜ਼ ਕਰ ਲਓ। The number of zeros at the end of the square of a number is twice the number of zeros that appear at the end of the original number। ਬਸ ਜਿੰਨੀ ਨੰਬਰ ਦੇ ਐਂਡ ਵਿੱਚ ਜ਼ੀਰੋਜ਼ ਹੋਣਗੀਆਂ ਉਹਦੇ ਸਕੁਅਰ ਦੇ ਵਿੱਚ number of zeros ਉਹ ਤੋਂ ਦੁਗਣੀਆਂ ਹੋ ਜਾਣਗੀਆਂ। ਠੀਕ ਹੈ, ਸੋ number of zeros in the square of 90 ਕਿੰਨੀ ਜ਼ੀਰੋ ਹੈ 1, so 1 into 2 is 2 zeros ਹੋਣਗੀਆਂ। ਕਰਕੇ ਦੇਖ ਲਓ
90 into 90 is 8100, 2 zeros है। फिर number of zeros in the square of 120 कितनी zeros है 1, so 1 into 2 is equal to 2 zeros। number of zeros in the square of 400 कितनी zeros ने 2, so 2 into 2 is equal to 4 zeros। number of zeros in the square of 6000 कितनी zeros ने 3, so 3 into 2 is equal to 6 zeros होंगे यहाँ, ठीक है। फिर number of zeros in the square of 80,000 कितनी zeros ने 4, so 4 into 2 is equal to 8 zeros होंगे यहाँ, मतलब 64 ਤੇ ਅੱਗੇ 8 ਜ਼ੀਰੋ ਲੱਗ ਜਾਣਗੇ, 8 8 64 ਹੋ ਜਾਂਦਾ, 8 8 ਦਾ 64, ਸੋ 64 ਲਿਖ ਕੇ ਅੱਗੇ 8 ਜ਼ੀਰੋਜ਼ ਲੱਗਣਗੀਆਂ, ਉਹਦਾ ਸਕੁਅਰ ਹੋਏਗਾ। ਇसी तरह नंबर ऑफ जीरोज इन दी स्क्वायर ऑफ 1600 इज इक्वल 2 into 2 is equal to 4, 16 का स्क्वायर हो जाएगा 196, सॉरी 256 ਤੇ ਅੱਗੇ 4 ਜ਼ੀਰੋ ਲੱਗ ਜਾਣਗੀਆਂ, ਠੀਕ ਹੈ। ਸੋ ਇਹ ਬੱਚੋ ਇਹ ਵੀ ਬੜਾ ਸਿੰਪਲ ਜਿਹਾ ਸਵਾਲ ਸੀਗਾ ਕਿ ਜਿੰਨੀ ਜ਼ੀਰੋਜ਼ ਐਟ ਦੀ ਐਂਡ ਆਫ ਅ ਨੰਬਰ ਹੋਣਗੀਆਂ ਉਸ ਤੋਂ ਡਬਲ ਜ਼ੀਰੋਜ਼ ਉਹਦੇ ਸਕੁਅਰ ਦੇ ਵਿੱਚ ਹੋਣਗੀਆਂ, ਠੀਕ ਹੈ। ਅੱਗੇ ਚਲੀਏ, क्वेश्चन नंबर 4 लास्ट क्वेश्चन आ गया साडा, ਇਹਦੇ 8 ਪਾਰਟਸ ਹੈਗੇ ਨੇ। the square of which of the following would be an odd number or an even number। ਬੜਾ ਸੌਖਾ ਸਵਾਲ ਹੈ ਬੱਚਿਓ, ਪਰ ਇਹ ਸਾਨੂੰ ਪਤਾ ਹੋਣਾ ਚਾਹੀਦਾ, ਸਟੇਟਮੈਂਟ ਮੈਂ ਤੁਹਾਡੇ ਲਈ ਲਿਖ ਦਿੱਤੀ ਹੈ ਤੇ ਇਹਨੂੰ ਮੈਮੋਰਾਈਜ਼ ਕਰ ਲਓ। we know that the square of an odd number is odd, ਹਮੇਸ਼ਾ ਯਾਦ ਰੱਖਣਾ odd number ਦਾ ਸਕੁਅਰ ਹਮੇਸ਼ਾ odd number ਹੋਏਗਾ, and the square of an even number is even, ਉਹਦਾ even ਹੋਏਗਾ। therefore 431 is an odd number and its square is also an odd number। फिर आ गया 2826, ਇਹਦੇ ਕੋਲ 6 ਹੈਗਾ, even number ਹੈਗਾ, so it's an even number and its square is also an even number। 7779 is an odd number and its square is also an odd number। इसी तरह 82004 is an even number and its square is also an even number। अगला आ गया बच्चों पार्ट 5, 473 is an odd number and its square is also an odd number। 40,966, ठीक है, सॉरी 966 473 बच्चों डबल बार लिखा गया है 6, इनू थोड़ा टाइपिंग मिस्टेक हो गई है, ठीक है, हम ठीक कर लेना। so it is actually 4096 is an even number and its square is also an even number। फिर अगर 9267 is an odd number and its square is also an odd number। 27916 is an even number and its square is also an even number। so बच्चों बड़ा सिंपल जिहा सवाल सी प्रैक्टिस वास्ते, square of an odd number is odd and square of an even number is even। so ऐसी प्यारे विद्यार्थियों तुहाडी इस चैप्टर का फर्स्ट एक्सरसाइज 5.1 ਦੇ फर्स्ट 4 क्वेश्चनस ਤੁਸੀਂ इसी तरह नेम नाल उत्साह नाल अनुशासन नाल अपनी पढ़ाई करी चलो ਤੇ अगले वीडियो तक ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ बहुत बहुत धन्यवाद।